ਬੜੀ ਮੰਦਭਾਗੀ ਘਟਨਾ ਵਾਪਰੀ ਤੁਸੀਂ ਸਾਰੇ ਬੰਦੇ ਤੁਸੀਂ ਵੈਸੇ ਫਰੰਟ ਲਾਈਨ 'ਤੇ ਰੋਜ਼ ਤੁਸੀਂ ਪ੍ਰੈਸ ਵਾਲੇ ਵੀ ਜਾਂਦੇ ਹੋ ਪਰ ਜਿਹੜਾ ਇਹਨਾਂ ਨੇ ਘਰਾਉਣਾ ਕੰਮ ਕੀਤਾ ਬਹੁਤ ਹੀ ਇਹਦੀ ਮੈਂ ਪੁਲਿਸ ਨੂੰ ਨਿਖੇਧੀ ਵੀ ਕਰਦਾ ਪਰ ਮੈਂ ਇੱਕ ਗੱਲ ਦਾ ਵਿਸ਼ਵਾਸ ਦਵਾਉਂਦਾ ਕਿ ਵੀ ਇਹ ਮਸਤਾਨ ਸਿੰਘ ਦੀ ਇਨਸਲਟ ਸਾਡੀ ਪੂਰੀ ਸਰਕਾਰ ਦੇ ਪੱਖ ਨੂੰ ਹੱਥ ਪਾਇਆ ਅਤੇ ਇਸ ਗੱਲ ਦਾ ਜਿਹੜਾ ਵੀ ਬੰਦਾ ਦੋਸ਼ੀ ਹੈ ਉਹਨੂੰ ਬਖਸ਼ਣ ਜਾਊਗਾ ਜਿੰਨੀ ਧਾਰਾਵਾਂ ਸਖ਼ਤ ਤੋਂ ਸਖ਼ਤ ਸਾਰੀਆਂ ਪੁਲਿਸ ਨੂੰ ਲਾਈਆਂ ਗਈਆਂ ਨੇ ਪਰ ਇਹ ਵੀ ਹੈ ਕਿ ਵੀ ਜਿਹੜੇ ਗਾਹਾਂ ਵਾਸਤੇ ਕੋਈ ਬੰਦਾ ਹੱਥ ਨਾ ਪਾਵੇ ਉਹਨਾਂ ਇਸ ਤਰ੍ਹਾਂ ਸਖ਼ਤ ਸਿਖਾਇਆ ਜਾਊਗਾ ਜੀ। ਕਿੰਨੇ ਕੁ ਦੋਸ਼ੀ ਅਜੇ ਤੱਕ ਫੜੇ ਜਾ ਚੁੱਕੇ? ਦੇਖੋ ਦੋਸ਼ੀ ਤਿੰਨ ਮੇਰੇ ਖਿਆਲ ਅਰੈਸਟ ਕਰ ਚੁੱਕੇ ਨੇ ਅਤੇ ਤਿੰਨਾਂ ਦੇ ਪਿੱਛੇ ਸਾਰੀਆਂ ਜਿਹੜੀਆਂ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਨੇ ਕੱਲ੍ਹ ਤੱਕ ਸ਼ਾਇਦ ਤਿੰਨੇ ਫੜੇ ਜਾਣਗੇ ਉਹ ਵੀ। ਬਿਲਕੁਲ ਜਿਹੜੇ ਬੰਦੇ ਫਰੰਟ ਲਾਈਨ ਦੇ ਆ ਕੇ ਇਹੋ ਜਿਹਾ ਕੰਮ ਕਰਦੇ ਉਹਨਾਂ ਨੂੰ ਬਕਾਇਦਾ ਸਨਮਾਨਿਤ ਅਸੀਂ ਕੋਵਿਡ ਕਰਕੇ ਨਹੀਂ 26 ਜਨਵਰੀ ਪੱਕਾ ਸਨਮਾਨਿਤ ਕਰਾਂਗੇ ਬਕਾਇਦਾ ਇਹਨੂੰ ਅਵਾਰਡ ਵੀ ਦੇਵਾਂਗੇ ਇਸ ਗੱਲ ਦਾ। ਬਿਲਕੁਲ ਤਰੱਕੀ ਦੇਖੋ ਸਨਮਾਨ ਤਾਂ ਅਵਾਰਡ ਦੇ ਨਾਲ 26 ਤਰੱਕੀ ਦੇ ਤੱਕ ਦੇਵਾਂਗੇ ਨਾ। ਲੁਧਿਆਣਾ ਦੇ ਵਿੱਚ ਲਗਾਤਾਰ ਪੇਸ਼ੈਂਟ ਜਿਹੜੇ ਵੱਧ ਰਹੇ ਨੇ 200-300 ਲਗਾਤਾਰ ਰੋਜ਼ ਪੇਸ਼ੈਂਟ ਆ ਰਹੇ ਨੇ ਸਰਕਾਰ ਦਾ ਕੀ ਅੱਗੇ ਸਟੈਪ ਰਹੇਗਾ? ਦੇਖੋ ਗੱਲ ਇੱਦਾਂ ਹੈਗੀ ਲੁਧਿਆਣਾ ਇੱਕ ਬਹੁਤ ਵੱਡਾ ਸ਼ਹਿਰ ਹੈਗਾ ਜਿਹਦੇ ਵਿੱਚ ਜਿਵੇਂ ਦਿੱਲੀ ਦੇ ਵਿੱਚ ਆਵਾਜਾਈ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਆਉਣਾ ਜਾਣਾ ਲੋਕਾਂ ਦਾ ਬਹੁਤ ਬਣਿਆ ਹੋਇਆ ਕਿਉਂਕਿ ਬਿਜ਼ਨਸ ਦਾ ਬਹੁਤ ਵੱਡਾ ਸੈਂਟਰ ਹੈ ਲੁਧਿਆਣਾ ਔਰ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੈਗੀ ਆ ਇਸ ਕਰਕੇ ਲੁਧਿਆਣੇ 'ਚ ਸੁਭਾਵਿਕ ਹੈ ਕਿ ਜਿੰਨੀ ਆਬਾਦੀ 5 ਸ਼ਹਿਰਾਂ ਦੀ ਇਕੱਲੇ ਲੁਧਿਆਣੇ ਦੀ ਇਕੱਲੇ ਦੀ ਆ ਲੇਕਿਨ ਇਹ ਹੈ ਕਿ ਵੀ ਟਰੇਸ ਹੋਣਾ ਮਾੜੀ ਗੱਲ ਨਹੀਂ ਹੈ ਪੇਸ਼ੈਂਟ ਬਦਲੇ ਕੋਈ ਮਾੜੀ ਗੱਲ ਨਹੀਂ ਲੇਕਿਨ ਜੇ ਨਾ ਸਾਨੂੰ ਪਤਾ ਲੱਗੇ ਨਾ ਟਰੇਸ ਹੋਣਾ ਨਾ ਟੈਸਟ ਹੋਵੇ ਨਾ ਸੈਂਪਲ ਹੋਵੇ ਤਾਂ ਇਹ ਸਪਰੈਡ ਹੋ ਸਕਦਾ ਲੇਕਿਨ ਜਿੰਨਾ ਅਸੀਂ ਸਾਡੇ ਪਾਰਟ ਦੇਖੋ ਪਹਿਲਾਂ ਸਾਡੀ ਕਪੈਸਿਟੀ ਟੈਸਟ ਦੀ ਕੀਤੀ ਸੀਗੀ ਇੱਥੋਂ ਸੈਂਪਲ ਲੈਂਦੇ ਸੈਂਪਲ ਪੂਨੇ ਭੇਜਦੇ ਸੀਗੇ ਉੱਥੋਂ ਟੈਸਟ ਹੋ ਕੇ ਆਉਂਦਾ ਸੀਗਾ 4-5 ਦਿਨ ਹਫ਼ਤਾ ਲੱਗ ਜਾਂਦਾ ਸੀ ਅੱਜ ਸਾਡੀ ਜਿਹੜੀ ਪਰਸਨਲ ਕਪੈਸਿਟੀ ਜਿਹੜੀ ਹੈ 31 ਤੱਕ 20,000 ਪਰ ਡੇ ਦੀ ਹੋ ਜਾਣੀ ਆ ਉਦੋਂ 20,000 ਪਰ ਡੇ ਹੋ ਗਿਆ ਫਿਰ ਅਸੀਂ ਸਾਰਾ ਉਹ ਠੀਕ ਹੋ ਜਾਵੇ 18,500 ਸੈਂਪਲ ਪਰਸੋਂ ਲਿਆ ਰਿਕਾਰਡ ਤੋੜਤਾ ਸਾਡੇ ਸਾਰੇ ਸਟਾਫ ਨੇ ਇਸ ਕਰਕੇ ਡਾਕਟਰ ਇਸ ਵੇਲੇ ਬਹੁਤ ਮੈਂ ਕਹਿੰਦਾ ਵੀ ਸਾਡਾ ਪੂਰਾ ਮੈਡੀਕਲ ਸਟਾਫ ਭੱਬਾਂ ਭਰ ਹੋਏ ਕੰਮ ਕਰਨ ਲੱਗਿਆ ਹੋਇਆ ਔਰ ਜਿੰਨਾ ਦੇਖੋ ਇੱਕ ਐਸੀ ਮਹਾਂਮਾਰੀ ਹੈ ਇਹਨੂੰ ਪੈਂਡੇਮਿਕ ਡਿਕਲੇਅਰ ਕੀਤਾ ਹੋਇਆ ਪੂਰੇ ਵਰਲਡ ਲੈਵਲ 'ਤੇ ਵੈਕਸੀਨ ਕੋਈ ਤਿਆਰ ਹੋਈ ਨਹੀਂ ਹੈ ਹਾਲੇ ਪ੍ਰਕੋਸ਼ਨ ਹੈ ਪਲੱਸ ਸਾਡੇ ਡਾਕਟਰਾਂ ਵੱਲੋਂ ਜਿਹੜੀ ਮਿਹਨਤ ਕੀਤੀ ਜਾਂਦੀ ਹੈ ਲੋਕਾਂ ਨੂੰ ਅਵੇਅਰਨੈਸ ਦੱਸੀ ਜਾਂਦੀ ਹੈ ਪਲੱਸ ਜਿਹੜੇ ਉਹਨਾਂ ਕੋਲ ਪੇਸ਼ੈਂਟ ਆਉਂਦੇ ਨੇ ਉਹਨਾਂ ਦਾ ਸੈਂਪਲਿੰਗ ਟੈਸਟਿੰਗ ਉਸ ਤੋਂ ਬਾਅਦ ਟ੍ਰੀਟਮੈਂਟ ਹੈ ਉਹ ਜੋ ਇਹ ਕਰਦੇ ਨੇ ਸਾਰੇ ਉਹਦਾ ਲੋਕਾਂ ਨੂੰ ਰਿਲੀਫ ਮਿਲਦਾ ਰਿਕਵਰੀ ਰੇਟ ਵੀ ਆਪਣਾ ਕਾਫੀ ਅੱਛਾ ਹੈਗਾ ਇਸ ਗੱਲ ਲਈ ਲੇਕਿਨ ਥੋੜ੍ਹਾ ਜਿਹਾ ਚਿੰਤਾ ਦਾ ਵਿਸ਼ਾ ਕਿ ਜਿਹੜੀ ਡੈਥ ਰੇਟ ਵੱਧ ਹੈ ਉਹਦਾ ਕਾਰਨ ਹੈ ਕਿ ਸਾਡੇ ਪੰਜਾਬ ਦਾ ਰਹਿਣਾ ਸਹਿਣਾ ਖਾਣਾ ਪੀਣਾ ਬੜਾ ਫਰਕ ਹੈ ਅਸੀਂ ਸ਼ੂਗਰ ਦੇ ਬਲੱਡ ਪ੍ਰੈਸ਼ਰ ਦੇ ਬਹੁਤ ਸਾਰੇ ਬਿਮਾਰੀਆਂ ਤੋਂ ਅਸੀਂ ਪੀੜਿਤ ਹੈਗੇ ਹਾਂ ਜਿਹੜੇ ਇਸ ਕਰਕੇ ਜੋ ਕੋਮੋਰਬਿਡਿਟੀ ਜੇ ਹੁੰਦੀ ਹੈ ਉਦੋਂ ਨੁਕਸਾਨ ਹੋਣ ਦੇ ਜ਼ਿਆਦਾ ਖਤਰੇ ਹੁੰਦੇ ਨੇ। ਸਰ ਰਿਕਵਰੀ ਰੇਟ 'ਚ ਜਿਹੜਾ ਘਾਟਾ ਹੋ ਰਿਹਾ ਸੀ ਕਹਿ ਸਕਦੇ ਵੀ ਲੋਕਡਾਊਨ ਜਿਹੜਾ ਦੁਬਾਰਾ ਲੱਗ ਸਕਦਾ? ਨਹੀਂ ਘਾਟਾ ਰਿਕਵਰੀ ਰੇਟ ਘਾਟਾ ਨਹੀਂ ਹੋ ਰਿਹਾ ਸਾਡੀ ਸੈਂਪਲਿੰਗ ਅਤੇ ਟੈਸਟਿੰਗ ਵੱਧ ਗਈ ਹੈ ਅਸੀਂ ਜ਼ਿਆਦਾ ਵਧਾਤਾ ਹੈਗਾ ਕੰਮ ਰਿਕਵਰੀ ਰੇਟ ਸਾਡਾ ਉੱਥੇ ਹੀ ਆ 70% 'ਤੇ ਪਲੱਸ ਹੀ ਹੈਗਾ ਲੇਕਿਨ ਜਿਹੜੇ ਅਸੀਂ ਸੈਂਪਲਿੰਗ ਅਤੇ ਟੈਸਟਿੰਗ ਵਧਾਈਏ ਇਹਦਾ ਬੜਾ ਵੱਡਾ ਫਰਕ ਪਿਆ ਔਰ ਪੰਜਾਬ ਨੂੰ ਫਾਇਦਾ ਇਸ ਗੱਲ ਦਾ। ਲੋਕਡਾਊਨ ਦੁਆਰਾ ਲੱਗ ਸਕਦਾ? ਨਹੀਂ ਲੋਕਡਾਊਨ ਤੋਂ ਲਾਉਣ ਦੀ ਜ਼ਰੂਰਤ ਨਹੀਂ ਹੈ ਲੋਕਾਂ ਨੂੰ ਅਵੇਅਰਨੈਸ ਪੈਦਾ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਅਸੀਂ ਲੋਕਾਂ ਦੀ ਰੋਜ਼ੀ ਰੋਟੀ ਬੰਦ ਨਹੀਂ ਕਰ ਸਕਦੇ ਕੁਛ ਜੋ ਪ੍ਰਕੋਸ਼ਨ ਸਰਕਾਰ ਵੱਲੋਂ ਜਾਂ ਐਡਵਾਇਜਰੀ ਜਾਰੀ ਕੀਤੀ ਉਹ ਤੋਂ ਪੂਰਾ ਹੋਣਾ ਚਾਹੀਦਾ। ਸਰ ਇੱਕ ਲੁਧਿਆਣਾ ਦੇ ਵਿੱਚ ਕਈ ਪੇਸ਼ੈਂਟ ਐਸੇ ਨੇ ਜਿਨ੍ਹਾਂ ਨੂੰ ਟ੍ਰੀਟਮੈਂਟ ਨਹੀਂ ਮਿਲਿਆ ਔਰ ਉਹਨਾਂ ਦੀ ਡੈਥ ਹੋਈ ਹੈ ਕਈ ਇੱਥੇ ਸਿਵਲ ਹਸਪੀਟਲ ਦੇ ਵਿੱਚ ਵੀ ਇੱਕ ਦੋ ਪੇਸ਼ੈਂਟ ਐਸੇ ਆਏ ਜਿਨ੍ਹਾਂ ਨੂੰ ਟ੍ਰੀਟਮੈਂਟ ਨਹੀਂ ਮਿਲਿਆ ਉਹਨਾਂ ਦੀ ਡੈਥ ਹੋ ਗਈ। ਉਹਦਾ ਕਾਰਨ ਮੈਂ ਦੱਸਣਾ ਚਾਹੁੰਦਾ ਹਾਂ ਪਹਿਲੀ ਗੱਲ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਦੀ ਥੋੜ੍ਹੀ ਕਮੀ ਸੀ ਹੁਣ ਲੋਕ ਆਪਣੇ ਆਪ ਅੱਗੇ ਆਉਣਾ ਸ਼ੁਰੂ ਹੋ ਗਏ ਨੇ ਕਿ ਲੋਕ ਬਹੁਤ ਸਿੱਕ ਹੋਣ ਤੋਂ ਬਾਅਦ ਹੋਸਪਿਟਲ ਸੰਪਰਕ ਕਰਦੇ ਨੇ ਜਿਹਨੂੰ ਮਾੜਾ ਮੋਟਾ ਵੀ ਜ਼ੁਕਾਮ ਹੈ ਖਾਂਸੀ ਹੈ ਉਹਨੂੰ ਇਮੀਡੀਏਟਲੀ ਨੇੜੇ ਦੇ ਹਸਪਤਾਲ 'ਤੇ ਸੰਪਰਕ ਕਰਨਾ ਚਾਹੀਦਾ ਤਾਂ ਕਿ ਉਹਦਾ ਟ੍ਰੀਟਮੈਂਟ ਕੀਤਾ ਜਾ ਸਕੇ। ਇੱਕ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ ਪੈਨਿਕ ਦੀ ਲੋੜ ਨਹੀਂ ਹੈ ਕਿਉਂ ਇਹ ਬਿਮਾਰੀ ਕੋਈ ਇਹ ਨਹੀਂ ਬਹੁਤ ਵੱਡੀ ਭਿਆਨਕ ਹੈ ਲੇਕਿਨ ਜੇ ਸਮੇਂ 'ਤੇ ਇਲਾਜ ਹੋ ਜਾਵੇ ਤਾਂ ਇਹ ਬੰਦਾ ਠੀਕ ਹੋ ਜਾਂਦਾ। ਸਰ ਲੋਕ ਮੈਂਟਲੀ ਤੌਰ 'ਤੇ ਟੈਸਟ ਕਰਵਾਉਣ ਲਈ ਤਿਆਰ ਨਹੀਂ ਹੈਗੇ ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ? ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਨਹੀਂ ਮੈਂ ਤੁਹਾਨੂੰ ਤੁਹਾਡੇ ਰਾਹੀਂ ਹੁਣ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਹੈ ਕਿ ਭਾਈ ਤੁਸੀਂ ਸਾਰੇ ਇਹ ਟੈਸਟ ਜ਼ਰੂਰ ਕਰਵਾਓ ਜੇਕਰ ਤੁਹਾਨੂੰ ਕੋਈ ਸਿਮਟਮ ਹੈਗੇ ਜੇ ਸਿਮਟਮ ਨਹੀਂ ਹੈਗਾ ਫਿਰ ਕੋਈ ਜ਼ਰੂਰਤ ਨਹੀਂ ਹੈ। ਦੂਜੀ ਗੱਲ ਐਕਸਰਸਾਈਜ਼ ਕਰੋ ਦੱਬ ਕੇ ਆਪਣੀ ਡਾਇਟ 'ਤੇ ਪੂਰਾ ਧਿਆਨ ਰੱਖੋ ਔਰ ਜਿਹੜਾ ਬੰਦੇ ਨੂੰ ਕੋਈ ਹੋਰ ਬਿਮਾਰੀ ਉਹ ਖਾਸ ਕਰਕੇ ਸੀਨੀਅਰ ਏਜ 'ਚ ਹੈਗਾ ਉਹਨਾਂ ਨੂੰ ਬਾਹਰ ਨਿਕਲਣ ਤੋਂ ਪਰਹੇਜ਼ ਕਰਨਾ ਚਾਹੀਦਾ। ਇੱਕ ਸਰ ਜਿੱਦਾਂ ਇਹ ਹੋਸਪਿਟਲ ਜਿਹਦੇ ਵਿੱਚ ਤੁਸੀਂ ਖੜੇ ਹੋ ਇਹ ਰੋਡ ਦੇ ਉੱਤੇ ਆ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਦੇ ਉੱਤੇ ਆ ਇੱਥੇ ਰਾਤ ਨੂੰ ਕੋਈ ਵੀ ਡਾਕਟਰ ਪੋਸਟਡ ਨਹੀਂ ਹੈਗਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ ਇੱਦਾਂ ਦੀ ਗੱਲ ਨਹੀਂ ਜਿਹੜਾ ਕਮਿਊਨਿਟੀ ਹੈਲਥ ਸੈਂਟਰ ਹੁੰਦਾ ਹੈ ਉੱਥੇ ਜਿਹੜੀ ਐਮਰਜੈਂਸੀ ਡਾਕਟਰ ਹੁੰਦਾ ਰਾਤ ਨੂੰ ਸਰ ਇੱਥੇ ਹੁੰਦਾ ਨਹੀਂ ਹੈਗਾ ਕਨਫਰਮ? ਨਹੀਂ ਨਹੀਂ ਤੁਸੀਂ ਇਹ ਤੁਸੀਂ ਅਲੋ ਨਹੀਂ ਕਰ ਸਕਦੇ ਇੱਥੇ ਬਕਾਇਦਾ ਡਾਕਟਰ ਐਮਰਜੈਂਸੀ ਦੇ ਘੱਟੋ ਘੱਟ 2 ਡਾਕਟਰ ਜ਼ਰੂਰ ਹੋਣਗੇ। ਚਲੋ।